ਲਓ ਚੈੱਕ ਕਰੋ। 10 ਨੰਬਰ ਫਸਦਾ ਸੀਗਾ ਟਾਇਰ, ਜਿਹੜੀ ਟੀ ਬਦਲਣੀ ਆ ਅਤੇ ਉੱਤੇ ਖੜ੍ਹੇ ਆ ਉੱਧਰ, ਅਤੇ ਇਹ ਵੀ ਤੋਤਾ ਸੀਗਾ, ਵੀ ਤੋਤਾ ਸੀ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਤੇ ਅੱਜ ਦੀ ਵੀਡੀਓ ਹੈਗੀ ਆ ਮਿੱਤਰੋ ਕੈਫੇ ਰੇਸਰ 'ਤੇ, ਅਤੇ ਇੱਕ ਸਕੂਟਰ ਆਪਾਂ ਨਵਾਂ ਪੇਂਟ ਕੀਤਾ ਸੀ, ਅਤੇ ਬਾਕੀ ਜਿਹੜੇ ਨਵੇਂ ਅਪਡੇਟ ਹੈਗੇ ਉਹ ਸਾਰੇ ਦੱਸੇ ਆ ਵੀਡੀਓ ਦੇ ਵਿੱਚ। ਵੀਡੀਓ ਥੋੜ੍ਹੀ ਛੋਟੀ ਆ, ਪਰ ਬਗੈਰ ਸਕਿੱਪ ਕੀਤੇ ਦੇਖਿਓ ਵੀਡੀਓ ਨੂੰ। ਅਤੇ ਬਾਕੀ ਜਲਦੀ ਸਪਲੈਂਡਰ ਇੱਕ ਨਵਾਂ ਰੈਡੀ ਹੋਇਆ, ਉਹਦੀ ਵੀ ਨੈਕਸਟ ਵੀਡੀਓ ਆਊਗੀ। ਅਤੇ ਇਸ ਵੀਡੀਓ ਨੂੰ ਪਿਆਰ ਦਿਓ, ਲਾਈਕ ਕਰ ਦਿਓ, ਅਤੇ ਕਮੈਂਟ ਕਰ ਦਿਓ ਜੇ ਤੁਸੀਂ ਵੀ ਆਪਦਾ ਕੋਈ ਵਹੀਕਲ ਮੋਡੀਫਾਈ ਕਰਵਾਉਣਾ ਆ। ਲਿੰਕ ਡਿਸਕ੍ਰਿਪਸ਼ਨ 'ਚ ਆ, ਮੋਡੀਫਾਈਡ ਗੁਰੂ 2 ਆਈਡੀ ਆ, ਇੰਸਟਾਗ੍ਰਾਮ ਆਈਡੀ 'ਤੇ ਤੁਸੀਂ DM ਕਰ ਲਿਓ। ਉਹਦੇ ਬਾਇਓ ਦੇ ਵਿੱਚ ਹੀ ਆਪਣਾ ਜਿਹੜਾ ਕੰਟੈਕਟ ਨੰਬਰ ਆ, ਵਟਸਐਪ 'ਤੇ ਆਉਣ 'ਤੇ ਮੈਸੇਜ ਕਰ ਲਿਓ ਜੀ ਉਹਦੇ ਵਿੱਚ। ਇੰਸਟਾਗ੍ਰਾਮ 'ਤੇ ਬਹੁਤ ਘੱਟ ਰਿਪਲਾਈ ਹੁੰਦਾ, ਵਟਸਐਪ ਕਰ ਲਿਓ ਤੁਸੀਂ, ਅਤੇ ਉਹਦਾ ਨੰਬਰ ਤੁਹਾਨੂੰ ਜਿਹੜਾ ਇੰਸਟਾਗ੍ਰਾਮ ਦੀ ਬਾਇਓ 'ਚ ਮਿਲੂਗਾ, ਨਾਲੇ ਫੋਲੋ ਕਰ ਲਿਓ, ਠੀਕ ਹੈ ਮਿੱਤਰੋ। ਅਤੇ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ, ਦੇਖੋ ਮਿੱਤਰੋ ਵੀਡੀਓ ਅਤੇ ਦੱਸਿਓ ਕਿੱਦਾਂ ਲੱਗੀ। ਲੈ ਕੇ ਆਏ ਸੀਗੇ ਆਪਾਂ ਕੈਫੇ ਵਾਸਤੇ, ਅਤੇ ਕੈਫੇ ਦਾ ਜਿਹੜਾ ਕੰਮ ਹੋਇਆ ਉਹ ਵੀ ਤੁਹਾਨੂੰ ਦਿਖਾ ਦਿੰਦਾ। ਅਤੇ ਰੈਮ ਲਿਆਉਂਦੇ ਸੀ ਨਵੇਂ, ਹਾਂ ਰੇਲਵੇ ਸਟੀਕਰ ਲੱਗਾ ਆ, ਓਕੇ ਰਿਪੋਰਟ ਆ, ਠੀਕ ਆ। ਅਤੇ ਬਾਕੀ ਨਵੇਂ ਰਿਮਾਂ ਦੇ ਵਿੱਚ ਕੁਛ ਵੀ ਨਹੀਂ ਲੱਗਾ ਹੁੰਦਾ, ਇਕੱਲੇ ਰਿਮ ਹੁੰਦੇ, ਬੈਰਿੰਗ ਵਗੈਰਾ ਸਾਰਾ ਕੁਛ ਆਪ ਹੀ ਲਾਉਣਾ ਹੁੰਦਾ। ਅਤੇ ਇਹਦੇ ਬੈਰਿੰਗ ਵੀ ਹੁਣ 18 ਨੰਬਰ ਦੇ ਹਿਸਾਬ ਨਾਲ ਵੱਡੇ ਲੱਗਣੇ ਆ, ਇਹਦਾ ਸਾਰਾ ਕੁਛ ਹੀ ਨਵਾਂ ਲੱਗਣਾ, ਕਿਉਂਕਿ ਆਪਾਂ 17 ਨੰਬਰ ਤੋਂ 18 ਨੰਬਰ 'ਤੇ ਸਵਿੱਚ ਕੀਤਾ। ਅਤੇ ਸੰਧੂ ਭਾਅ ਜੀ ਵਾਲਾ ਮੋਟਰਸਾਈਕਲ ਰੈਡੀ ਆ, ਬਸ ਇਹਦੀ ਇੱਕ ਸਪਰਿੰਗ ਪਾਉਣਾ ਆ ਬ੍ਰੇਕ ਦਾ, ਆਹ ਜਿਹੜਾ ਲੂਜ਼ ਏ ਆ, ਆਹ ਠੀਕ ਆ, ਇਹ ਪੈਣਾ ਆ, ਅਤੇ ਕਹਿੰਦਾ ਸਵਿੱਚ ਪੈਣਾ ਬ੍ਰੇਕ ਦਾ, ਬਸ ਬਾਕੀ ਰੈਡੀ ਆ ਮੋਟਰਸਾਈਕਲ। ਅਤੇ ਇੱਧਰ ਆਪਾਂ ਇਹਨੂੰ ਪ੍ਰਾਈਮਰ ਵੱਜਣਾ ਅੱਜ, ਅਤੇ ਰੰਗ ਹੋਣਾ, ਅਤੇ ਇਹਨੂੰ ਸਿੱਧੇ ਰੰਗ ਵੱਜਣਾ ਆ, ਰਿਮ ਰੰਗ ਕਰਨ ਲੱਗੇ ਹਾਂ ਆਪਾਂ, ਰਿਮ ਤਾਂ ਹੀ ਤੁਹਾਨੂੰ ਦਿਖਾ ਰਿਹਾ ਸੀ ਮੈਂ। ਅਤੇ ਆਹ ਜਿਹੜਾ ਆ ਆਪਾਂ ਟੇਪ ਟੂਪ ਲਾ ਦਿੱਤੀ ਇਹ 'ਤੇ ਸਾਰੇ 'ਤੇ, ਜਿੱਥੇ ਇੱਥੇ ਆਪਾਂ ਇਹਨੂੰ ਕਰੋਮ ਰੱਖਣਾ ਆ, ਅਤੇ ਬਾਕੀ ਸਾਰਾ ਜੈੱਡ ਬਲੈਕ ਹੀ ਹੋਣਾ, ਬਸ ਆ ਜਿਹੜੀ ਰਿੰਗ ਆ ਨਾ ਸਾਈਡ 'ਤੇ ਇਹੀ ਕਰੋਮ ਰਹਿਣੀ ਹੈ, ਬਾਕੀ ਸਾਰਾ ਹੀ ਜੈੱਡ ਬਲੈਕ ਹੋਣਾ ਇਹ। ਅਤੇ ਬਾਕੀ ਆਪਾਂ ਜਿਹੜੀ ਟੋਨ ਬਣਾਉਣੀ ਹੈ ਮੋਟਰਸਾਈਕਲ ਦੀ, ਉਹਦੇ ਹਿਸਾਬ ਨਾਲ ਜੈੱਡ ਬਲੈਕ ਹੀ ਸੋਹਣਾ ਲੱਗਣਾ, ਇਹ ਪੇਟੀ ਦੇ ਵਿੱਚ ਬੰਦ ਆਇਆ ਸੀ ਸਾਰਾ ਕੁਛ। ਅਤੇ ਇਹ ਜਿਹੜਾ ਸਪਲੈਂਡਰ ਦੇ ਰਿਮ ਲਾਏ ਸੀਗੇ ਇੱਕ ਵਾਰੀ ਚੈੱਕ ਕਰਨ ਨੂੰ, ਅਤੇ ਇਹਨੂੰ 110 ਨੰਬਰ ਫਸਦਾ ਸੀਗਾ ਟਾਇਰ, ਜਿਹੜੀ ਟੀ ਬਦਲਣੀ ਆ, ਅਤੇ ਬਾਕੀ ਇੰਜੀ ਵੀ ਟੀ ਨਵੀਂ ਪੈਣੀ ਆ। ਬਾਈ ਨਾਲ ਮੇਰੀ ਗੱਲ ਹੋਈ ਸੀ, ਕਹਿੰਦੇ ਖਰਾਬ ਆ ਟੀ, ਇਹਦੀ ਟੀ ਪਲੇਟ ਸਹੀ ਆ, ਕੱਲੀ ਟੀ ਪੈਣੀ ਆ। ਅਤੇ ਬਾਕੀ ਇਹਦਾ ਰੰਗ ਹੋਇਆ ਪਿਆ ਸਾਰਾ, ਬਸ ਆ ਪ੍ਰਾਈਮਰ ਮਾਰ ਕੇ ਅੱਜ ਇਹ ਰੰਗ ਮਾਰਨਾ। ਇਹ ਆਪਣੇ ਮੌਨਸਟਰ ਦਾ ਮੱਡ ਗਾਰਡ ਆ, ਬਾਕੀ ਆ ਛੋਕਰ ਛੋਕਰ ਆ, ਅਤੇ ਆ ਪਲੇਟਾਂ ਆ ਇਸ ਮੋਟਰਸਾਈਕਲ ਦੀਆਂ। ਬਾਕੀ ਥੋੜ੍ਹਾ ਜਿਹਾ ਪੈਟਰੋਲ ਲੈ ਕੇ ਆਉਣਾ ਆਪਾਂ ਹੁਣ, ਅਤੇ ਪੇਂਟ ਅਪਲਾਈ ਕਰਨ ਤੋਂ ਪਹਿਲਾਂ ਪੈਟਰੋਲ ਮਾਰਨਾ ਸਾਰੇ 'ਤੇ, ਦੋਵੇਂ ਝੋਟੇ ਖੜ੍ਹੇ ਆ ਉੱਧਰ। ਅਤੇ ਇਹ ਵੀ ਤੋਤਾ ਸੀਗਾ, ਵੀ ਤੋਤਾ ਸੀ, ਇਹ ਤਾਂ ਮੀਂਹ ਪੈ ਗਿਆ ਸੀ ਕੱਲ੍ਹ, ਸਾਰਾ ਖਰਾਬ ਹੋ ਗਿਆ, ਉਹ ਸਹੀ ਸੀ, ਉਹ ਛੱਤ ਥੱਲੇ ਖੜ੍ਹਾ ਸੀਗਾ, ਮੀਂਹ ਆਇਆ ਇੱਕਦਮ ਨਾ ਇੱਕਦਮ ਬੰਦ ਹੋ ਗਿਆ ਫਿਰ। ਅਤੇ ਆਪਾਂ ਨੂੰ ਮੱਧ ਪ੍ਰਦੇਸ਼ ਤੋਂ ਆਏ ਸੀਗੇ ਬੰਦੇ ਆਏ ਸੀ ਮਿਲਣ HP ਤੋਂ। ਅਤੇ ਬਾਕੀ ਇਹ ਰਿਮ ਰੰਗ ਕਰਕੇ ਆਪਾਂ ਬਾਈ ਹੁਣਾਂ ਨੂੰ ਟੈਰ ਚੜ੍ਹਾ ਕੇ ਅਤੇ ਹੱਬ ਨਵੀਂ ਪਾ ਕੇ ਰੰਗ ਕਰਕੇ ਸਾਰਾ ਕੁਛ ਬਾਈ ਹੁਣਾਂ ਨੂੰ ਭੇਜਣਾ ਕੋਰੀਅਰ ਦੇ ਵਿੱਚ। ਅਤੇ ਬਾਕੀ ਉਹ ਰਿਮ ਇਹ ਸਕੂਟਰ ਨੂੰ ਪੈਣਾ ਆ, ਇਹਨੂੰ ਹੁਣ ਪ੍ਰਾਈਮਰ ਰੱਖਣ ਲੱਗੇ ਚਾਸੀ ਬਾਹਰ ਕੱਢ ਕੇ, ਅਤੇ ਬਾਕੀ ਉਹ ਰਿਮ ਰੁਮ ਰੰਗ ਕਰਨਾ, ਚਾਸੀ ਨੂੰ ਵੀ ਥੱਲੇ ਬਲੈਕ ਰੰਗ ਮਾਰਨਾ, ਤਾਂ ਕਰਕੇ ਪਹਿਲਾਂ ਉਹਨੂੰ ਕਰਨ ਲੱਗੇ ਹਾਂ, ਅਤੇ ਨਾਲ ਹੀ ਆਪਾਂ ਇਹਨਾਂ ਨੂੰ ਕਾਲਾ ਰੰਗ ਮਾਰ ਦੇਣਾ ਹੁਣ ਛੇਤੀ ਛੇਤੀ, ਕਮਰੇ ਵਿੜੀ ਆਪਾਂ 3 ਘੰਟੇ ਤਾਂ ਚਾਸੀ ਨੂੰ ਲੱਗ ਜਾਣੇ ਆ, ਕਿਉਂਕਿ ਉਹਦਾ ਅਸੀਂ ਜਿਹੜਾ ਰੈਪਟਰ ਕੋਟਿੰਗ ਮਾਰ ਕੇ ਥੱਲੇ ਪ੍ਰਾਈਮਰ ਮਾਰਿਆ, ਫਿਰ ਚਾਸੀ ਥੋੜ੍ਹੀ ਹਾਰਡ ਕਰਨ ਨੂੰ, ਐਕਸੀਡੈਂਟ ਸਕੂਟਰ ਸੀ ਇਹ, ਬੋਡੀ ਕਾਫੀ ਖਰਾਬ ਸੀ, ਲੋਹੇ ਦਾ ਮਟੀਰੀਅਲ ਇੱਦਾਂ ਹੋਇਆ ਪਿਆ ਸੀ, ਬਸ ਮੁੱਕਾ ਮਾਰੋ ਤਾਂ ਬੈਂਡ ਹੋਈ ਜਾਂਦਾ ਸੀ, ਸਵਿਫਟ ਵਾਲਾ ਹਿਸਾਬ ਸੀ ਸਮਝ ਲਓ, ਇਸ ਸਾਈਡ ਤੋਂ ਉੱਧਰੋਂ ਸਹੀ ਆ ਇਸ ਸਾਈਡ ਤੋਂ, ਪਰ ਅਸੀਂ ਸਾਰਾ ਮਜ਼ਬੂਤੀ ਦੇ ਦਿੱਤੀ ਇਹਨੂੰ, ਐਨ ਦੇ ਸਕਦੇ ਹਾਂ ਦਾਣੇਦਾਰ ਆ ਪੂਰਾ।
ਇਹ ਹੁਣ ਸਾਰਾ ਰਗੜਾਈ 'ਚ ਨਿਕਲ ਜਾਣਾ, ਪੱਧਰਾ ਕਰ ਦੇਣਾ, ਉਹ ਰਗੜਿਆ ਹੋਇਆ ਆਇਆ ਨਾ, ਪੱਧਰਾ ਹੋਇਆ ਪਿਆ ਹੈਵੀ ਹੋ ਜਾਣਾ ਆ, ਤੈਨੂੰ ਚੱਕ ਕੇ ਬਾਹਰ ਲੈ ਕੇ ਚੱਲੇ। ਅਤੇ ਟੈਂਕੀ ਇਹਦੀ ਅਸੀਂ ਫਾਈਨਲ ਪਹਿਲਾਂ ਕੀਤੀ ਸੀ, ਜਾਮੇ ਵਾਲੀ ਮਿਲੀ ਨਹੀਂ ਸਾਨੂੰ, ਨਵੀਂ ਮਿਲਦੀ ਸੀ, ਮੈਂ ਕਿਹਾ ਫਿਰ ਫਾਇਦਾ ਕੋਈ ਨਹੀਂ, ਇਹ ਵੀ ਪਈ ਰਹਿਣੀ ਨਾ ਵਿਕਣੀ ਹੈ ਕੁਛ, ਅਤੇ ਆਪਾਂ ਇਹੀ ਲਾਉਣ ਲੱਗੇ ਹਾਂ ਹਲੇ ਫਿਲਹਾਲ ਦੀ, ਲੁੱਕ ਤਾਂ ਬਣ ਜਾਣੀ, ਕੁਛ ਤਾਂ ਬਣਾਵਾਂਗੇ ਹੀ ਫਿਰ, ਮਜਬੂਰੀ ਬਹੁਤ ਕਰਾਉਂਦੀ ਆ। ਅਤੇ ਇਹਨੂੰ ਕਸਟਮਰ ਨੇ ਡਿਮਾਂਡ ਕੀਤੀ ਆ 110 ਨੰਬਰ ਰਾਲਕੋ ਦਾ ਟਾਇਰ ਪਾਉਣਾ ਆ, ਜਿਹੜਾ ਆਪਾਂ ਮੈਕਵੀਨ ਦੇ ਅੱਗੇ ਪਾਇਆ ਹੋਇਆ, ਅਤੇ ਆਪਣਾ ਉਹ ਵੀ ਟਾਇਰ ਵਿਕ ਗਿਆ ਆ, ਆਪਾਂ ਸਟੋਰੀ ਪਾਈ ਸੀ ਕਾਫੀ ਟਾਈਮ ਪਹਿਲਾਂ, ਅਤੇ ਮੈਂ ਮੈਸੇਜ ਸੀਨ ਅੱਜ ਕੀਤਾ, ਅਤੇ ਆਪਣਾ ਉਹ ਵੀ ਟਾਇਰ ਪੇਮੈਂਟ ਆ ਗਈ ਆ, ਇਹ ਵੀ ਟਾਇਰ ਆਪਾਂ ਲਾ ਦੇਣਾ ਆ, ਆਪਾਂ ਪਾਵਾਂਗੇ ਇਹਦੇ ਨਾਲ ਦਾ ਟਾਇਰ ਪਾਵਾਂਗੇ ਮੂਹਰੇ, ਅਤੇ ਦੇਖਦੇ ਹਾਂ ਟਾਇਰ ਲੈਣ ਜਾਣਾ ਆ, ਅਤੇ ਆਪਾਂ ਇਕੱਠੇ ਲਿਆਵਾਂਗੇ ਟਾਇਰ, ਦੋ ਟਾਇਰ ਇਹਦੇ ਲਿਆਉਣੇ ਆ ਨਵੇਂ, ਅਤੇ ਇੱਕ ਟਾਇਰ ਆਪਣਾ ਲਿਆਉਣਾ ਆ, ਆਪਣੇ ਵਾਲਾ ਇੱਦਾਂ ਦਾ ਹੀ ਲਿਆਉਣਾ ਆ, ਠੀਕ ਆ। ਅਤੇ ਚਲੋ ਓਕੇ, ਰਿਪੋਰਟ ਆ, ਕਰ ਲਈਏ ਕੰਮ। ਉਹ ਵੀ ਮਿੱਤਰੋ ਆ ਰੰਗ ਦੇਖੋ, ਅਤੇ ਆਹ ਦੇਖੋ ਰੰਗ ਸੇਮ ਆ, ਲਓ ਚੈੱਕ ਕਰੋ, ਧੁੱਪ ਜਾ ਕੇ ਇੱਦਾਂ ਦਾ ਹੋ ਜਾਣਾ, ਉੱਦਾਂ ਬਲੈਕ ਰਹਿਣਾ, ਅਤੇ ਓਕੇ ਰਿਪੋਰਟ ਆ ਸਾਰੀ, ਰੰਗ ਹੋ ਗਿਆ ਸਾਰਾ। ਹੁਣ ਕਰਨ ਲੱਗੇ ਸਪਲੈਂਡਰ ਦਾ ਇੰਜਨ ਰੰਗ, ਪਹਿਲਾਂ ਪ੍ਰਾਈਮਰ ਮਾਰਨਾ ਉਹਨੂੰ, ਪ੍ਰਾਈਮਰ ਮਾਰ ਕੇ ਫਿਰ ਰੰਗ ਮਾਰਨਾ, ਅਤੇ ਹੁਣ ਤਾਂ ਪ੍ਰਾਈਮਰ ਦੀ ਤਿਆਰੀ ਆ, ਇੰਜਨ ਰੱਖਿਆ ਆ, ਅਤੇ ਬਾਕੀ ਇਹਦਾ ਹੈੱਡ ਅਤੇ ਇਹਦੀ ਕਿੱਟ ਉਹ ਹੋਣੀ ਆ ਸਿਲਵਰ, ਬਾਕੀ ਇੱਧਰੋਂ ਗਰੇ ਹੋਣਾ ਆ, ਅਤੇ ਪਹਿਲਾਂ ਪ੍ਰਾਈਮਰ ਵੱਜਣਾ ਸਾਰੇ ਨੂੰ, ਅਤੇ ਅੱਜ ਕੰਪਲੀਟ ਹੋ ਜਾਣਾ ਇੰਜਨ ਉਂਜਨ ਵਾਲਾ ਕੰਮ ਇਹਦਾ, ਅਤੇ ਉਹ ਪਏ ਆ ਰੈਮ ਉਹਦੇ, ਇਹਦੇ ਰੈਮ ਵੀ ਰੰਗ ਹੋ ਗਏ ਆ ਕੈਫੇ ਦੇ, ਅਤੇ ਬਾਕੀ ਇਹ ਬਲੋਗ ਮੈਕਸ ਜਿਹਾ ਹੋ ਜਾਂਦਾ, ਕਿਸੇ ਕੋਈ ਕੁਛ ਪਤਾ ਨਹੀਂ ਲੱਗਦਾ। ਅਤੇ ਇੱਕ ਬੀਟਲ 2.0 ਇਹ ਵੀ ਇਸ ਮਹੀਨੇ ਦੇ ਐਂਡ 'ਤੇ ਪੇਂਟ ਹੋ ਜਾਣਾ, ਉਹ ਹੈਗਾ ਆਪਣੇ ਫਿਰੋਜ਼ਪੁਰ ਵਾਲੇ ਬਾਈਆਂ ਦਾ ਸਕੂਟਰ, ਅਤੇ ਉਹਦੀ ਵੀ ਅਸੀਂ 86 ਦੀ ਗਰਾਊਂਡ ਰੈਡੀ ਕੀਤੀ ਵੀ ਆ, ਪ੍ਰਾਈਮਰ ਮਾਰਿਆ ਆ, ਬਸ ਆਪਾਂ ਪੇਂਟ ਮਾਰਨਾ, ਉਹਦਾ ਵੀ ਟਾਈਮ ਜਿਹਾ ਨਹੀਂ ਲੱਗਦਾ ਹੈਗਾ, ਅਤੇ ਹੱਬਾਂ ਵੀ ਦਿੱਤੀਆਂ ਹੋਈਆਂ ਬਣਾਉਣ ਨੂੰ, ਹੱਬਾਂ ਵੀ ਲੈ ਕੇ ਆਉਣੀਆਂ ਜਲੰਧਰੋਂ ਕੱਲ੍ਹ ਨੂੰ ਆਪਾਂ, ਅਤੇ ਟਾਇਰ ਵੀ ਲੈ ਕੇ ਆਉਣੇ ਆ। ਟਾਇਰ ਇਹਨੂੰ ਪਾਉਣੇ ਆ ਜਿੱਦਾਂ ਆਪਣਾ ਮੈਕਵੀਨ ਦੇ ਮੂਹਰੇ ਦੋ ਟਾਇਰ ਪਾਏ, ਸੋਰੀ ਇੱਕ ਟਾਇਰ ਪਾਇਆ ਨਾ ਮੂਹਰੇ ਰਾਲਕੋ ਦਾ, ਉੱਦਾਂ ਦੇ ਦੋਨੇ ਪਾਉਣੇ ਆ, ਅਤੇ ਬਾਕੀ ਲੈ ਕੇ ਆਉਣੇ ਆ ਆਪਾਂ ਟਾਇਰ, ਉਹ ਵੀ ਆਪਾਂ ਤੁਹਾਨੂੰ ਜੇ ਹੋ ਸਕਿਆ ਬਲੌਗ ਬਣਾਵਾਂਗੇ, ਕਿਉਂਕਿ ਅਸੀਂ ਜਾਣਾ ਸਕੂਟਰ ਜਾਂ ਸਕੂਟਰੀ 'ਤੇ ਆ, ਸਮਾਨ ਰੱਖ ਕੇ ਲੈ ਕੇ ਆਉਣਾ, ਦੋ ਟਾਇਰ ਆ, ਅਤੇ ਤਿੰਨ ਟਾਇਰ ਜਿਹੜੇ ਗੱਡੀ ਦੇ ਰੈਮ ਲਾਈ ਦੇ ਆਪਾਂ ਉਹਨਾਂ ਦੇ ਟਾਇਰ ਆ, ਉਹ ਵੀ ਮੰਗਵਾਏ ਸੀਗੇ ਆਪਾਂ ਐਮ ਪੀ ਤੋਂ, ਅਤੇ ਉਹ ਲੈ ਕੇ ਆਉਣੇ ਆ, ਅਤੇ ਆਹ ਰੈਮ ਵੀ ਆਪਾਂ ਰੰਗ ਕਰਨੇ ਆ, ਹੱਬਾ ਵੀ ਤਿਆਰ ਕਰਾਉਣੀ, ਉਹ ਕਾਫੀ ਕੰਮ ਆ, ਮਤਲਬ ਤੁਹਾਨੂੰ ਜੋ ਜੋ ਹੋਈ ਜਾਊਗਾ ਉਹ ਦਿਖਾਈ ਜਾਵਾਂਗੇ। ਸਾਰੇ ਜਣੇ ਕਹਿੰਦੇ ਵੀਡੀਓ ਲੇਟ ਆਉਂਦੀ ਆ, ਵੀਡੀਓ ਇਸ ਕਰਕੇ ਲੇਟ ਆਉਂਦੀ, ਟਾਈਮ ਹੀ ਨਹੀਂ ਲੱਗਦਾ ਮਿੱਤਰੋ। ਬਾਕੀ ਆਪਣਾ ਟਾਈਟੈਨਿਕ 3.0 ਸਕੂਟਰ ਕਾਫੀ ਟਾਈਮ ਦਾ ਖਰੀਦਿਆ ਹੋਇਆ ਆ, ਅਤੇ ਛੇਤੀ ਕਰਾਂਗੇ ਰੈਡੀ, ਚਾਸੀ ਆਪਾਂ ਬਦਲ ਦੇਣੀ ਆ, ਇਹ ਚਾਸੀ ਤਾਂ ਸੋਰੀ ਉਹ ਉਹਨਾਂ ਦੀ ਆ ਜਿਹੜੇ ਆਪਣਾ ਕਾਲਾ ਸਕੂਟਰ ਆਪਣੇ ਕੋਲ ਆਇਆ ਰੈਡੀ ਹੋਣ ਨੂੰ, ਉਹਦੀ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਦਿਖਾਈ ਸੀਗੀ, ਸਾਰਾ ਹੀ ਗਲਿਆ ਸੀਗਾ, ਅਤੇ ਉਹਦੀ ਮੈਂ ਵੀਡੀਓ ਪਾਈ ਵੀ ਹੋਈ ਆ, ਅਤੇ ਉਹ ਸਕੂਟਰ ਆ ਇਹ, ਉਹਦੀ ਚਾਸੀ ਬਦਲ ਲਿਆਉਂਦੀ ਸੀ, ਇੰਜਨ ਆਪਾਂ ਆ ਲਿਆਂਦਾ ਆਪਣੇ ਟਾਈਟੈਨਿਕਲੀ, ਜਿਹਨੇ ਕੋਇਲ ਦੇ ਵਿੱਚ ਹੀ ਸੀ ਡੀ ਆਈ ਹੁੰਦਾ ਆ, ਅਤੇ ਇਹਦੀ ਪਿਕਅਪ ਦੇਖਿਓ, ਇਹ ਬਣਾਊਗਾ ਬਰੋਲਾ, ਅੱਜ ਦੀ ਵੀਡੀਓ ਕਿੱਦਾਂ ਲੱਗੀ।
ਜ਼ਰੂਰ ਦੱਸਿਓ ਕਮੈਂਟ ਕਰਕੇ। ਅਤੇ ਨੈਕਸਟ ਵੀਡੀਓ ਸਪਲੈਂਡਰ ਦੀ ਆਉਣ ਵਾਲੀ ਆ, ਹੁਣ ਦੋਨੇ ਚੌੜੇ ਟਾਇਰ ਪਾਏ ਸੀ ਯੂਨੀਵਰਸਿਟੀਜ਼ ਵਾਲੇ, ਤਾਂ ਤੁਸੀਂ ਉਹ ਦੇਖਿਓ, ਉਹ ਵੀ ਚੀਜ਼ ਬੰਬ ਬਣੀ ਆ। ਅਤੇ ਆਪਾਂ ਉਹਦਾ ਇੰਜਨ ਅਤੇ ਚਾਸਿਸ ਪੇਂਟ ਕੀਤੇ, ਹੋਰ ਵੀ ਕਾਫੀ ਡਿਟੇਲ 'ਚ ਕੰਮ ਕੀਤਾ ਆ, ਦੇਖ ਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਏ ਬਾਏ, ਸੋ ਟਿਲ ਦੈਨ ਕੀਪ ਵਾਚਿੰਗ, ਬਾਏ ਬਾਏ।